ਆ ਦੋਸਤੋ ਗਜ਼ਲ ਦੇ ਕੁਝ ਸ਼ੇਰ ਹਾਜ਼ਰ ਨੇ ਕਿ ਗਲਤੀ ਦੇ ਅਹਿਸਾਸ ਤੋਂ ਮਗਰੋਂ ਅਗਲਾ ਕਦਮ ਪੁਕੇਰਾ ਹੁੰਦਾ ਹੈ ਜੇ ਇਹ ਸੋਚ ਸਲਾਮਤ ਰੱਖੋ ਰੌਸ਼ਨ ਚਾਰਚ ਫੇਰਾ ਹੁੰਦਾ ਹੈ ਬੀਤੇ ਦਾ ਪਛਤਾਵਾ ਕਰਕੇ ਸਫ਼ਰ ਕਦੇ ਅੱਗੇ ਨਹੀਂ ਤੁਰਦਾ ਸੂਰਜ ਅੱਗੇ ਰਾਤ ਟਿਕੇ ਨਾ ਅਗਲੀ ਭਲਕ ਸਵੇਰਾ ਹੁੰਦਾ ਹੈ ਹੱਥਾਂ ਦੇ ਵਿੱਚ ਜਿਹੜਾ ਪਲ ਹੈ ਜਾਣ ਮਾਣ ਕੇ ਅੱਗੇ ਤੁਰੀਏ ਇਸ ਜ਼ਿੰਦਗਾਨੀ ਮੈਂ ਨਹੀਂ ਮੰਨਦਾ ਜੋਗੀ ਵਾਲਾ ਫੇਰਾ ਹੁੰਦਾ ਧਰਮ ਤੇ ਕਰਮ ਨਖੇੜਨ ਜਿੱਥੇ ਬੈਠੇ ਰਹਿਣ ਬਿਹੰਗਮ ਵੇਲੇ ਸਮਝ ਲਵੋ ਕੋਈ ਐਸੀ ਥਾਂ ਤੇ ਕੂੜ ਕੁਫਰ ਦਾ ਡੇਰਾ ਹੁੰਦਾ ਨੂਰੋ ਨੂਰ ਕਰੇ ਜੋ ਧਰਤੀ ਰਸ ਰੰਗ ਵੰਡਦਾ ਹਰ ਘਰ ਜਾ ਕੇ ਸੂਰਜ ਦਾ ਪਰਿਵਾਰ ਅਥਾ ਹੈ ਇਸ ਦਾ ਨਾਂ ਕੋਈ ਘੇਰਾ ਹੁੰਦਾ ਅਥਰੇ ਘੋੜੇ ਨੂੰ ਜੋ ਫੜਦਾ ਮਾਰ ਪਲਾਕੀ ਉੱਪਰ ਚੜਦਾ ਵੇਖਣ ਨੂੰ ਜੋ ਬੰਦਾ ਲੱਗਦਾ ਉਹ ਤਾਂ ਅਸਲੀ ਜੇਰਾ ਹੁੰਦਾ ਤੈਨੂੰ ਮੈਨੂੰ ਪਰਮ ਬੜਾ ਹੈ ਹਾਕਮ ਨਾਲ ਯਾਰਾਨਾ ਮੇਰਾ ਭੁੱਲ ਨਾ ਜਾਵੇਂ ਤਿੱਖਾ ਚਾਕੂ ਨਾ ਤੇਰਾ ਨਾ ਮੇਰਾ ਹੁੰਦਾ ਬੈਠਿਆਂ ਕਦੇ ਨਾ ਪੈਂਡਾ ਮੁੱਕਦਾ ਸੁੱਤਿਆਂ ਰਾਤ ਲਮੇਰੀ ਹੋਵੇ ਬੈਠਿਆਂ ਕਦੇ ਨਾ ਪੈਂਡਾ ਮੁੱਕਦਾ ਸੁੱਤਿਆਂ ਰਾਤ ਲਮੇਰੀ ਹੋਵੇ ਸਾਬਤ ਕਦਮ ਅਡੋਲ ਤੁਰੋ ਜੇ ਇੱਕੋ ਸਫਰ ਬਥੇਰਾ ਹੁੰਦਾ ਹੈ ਡਗਮਗ ਢੋਲਦਿਆਂ ਨਾ ਭੁੱਲੇ ਆਪਣੇ ਤੇ ਵਿਸ਼ਵਾਸ ਨਾ ਤੈਨੂੰ ਦੋਚਿੱਤੀ ਦਾ ਡੰਗਿਆ ਬੰਦਾ ਅੰਦਰੋਂ ਬਹੁਤ ਕਚੇਰਾ ਹੁੰਦਾ ਹੈ ਦੋਚਿੱਤੀ ਦਾ ਡੰਗਿਆ ਬੰਦਾ ਅੰਦਰੋਂ ਬਹੁਤ ਕਚੇਰਾ ਹੁੰਦਾ ਹੈ ਗਲਤੀ ਦੇ ਅਹਿਸਾਸ ਤੋਂ ਮਗਰੋਂ ਅਗਲਾ ਕਦਮ ਪੁਕੇਰਾ ਹੁੰਦਾ ਹੈ ਜੇ ਇਹ ਸੋਚ ਸਲਾਮਤ ਰੱਖੋ ਰੌਸ਼ਨ ਚਾਰਚ ਫੇਰਾ ਹੁੰਦਾ ਹੈ ਧੰਨਵਾਦ ਤੁਹਾਡਾ ਆਪਣਾ ਗੁਰਪ੍ਰੀਤ ਅੰਗਲ